पंजाब में लगातार धरती के नीचे वाले पानी का स्तर गिरने के कारण हर कोई चिंतित है। बठिंडा के गांव बल्लो की गुरुचरण सिंह सेवा समिति द्वारा धरती के नीचे का पानी बचाने के लिए विशेष प्रयास किया गया था। सेवा समिति द्वारा 25 जून के बाद धान लगाने वाले को प्रति एकड़ 500 रुपए सम्मान राशि दी जाएगी का ऐलान किया गया था। संस्था द्वारा 25 जून इसलिए तिथि तय गई थी क्योंकि पंजाब में अक्सर 26-27 जून तक मानसून आ जाता है और धान को पानी देने के लिए मोटर चलाने की जरूरत नहीं पड़ती और धरती के पानी का प्रयोग में कमी आती है। गुरुबचन सिंह सेवा समिति द्वारा गांव में दिए गए ऐलान के बाद बड़ी संख्या में किसानों द्वारा 25 जून के बाद धान लगाया गया और संस्था के प्रयास को उस समय सफलता मिली जब 162 किसानों द्वारा 1424 एकड़ में 25 जून के बाद धान लगाया गया। संस्था द्वारा इन किसानों को 500 रुपए प्रति एकड़ के हिसाब से सम्मान राशि देगी जिसकी कुल रकम 7,12,000 रुपए बनती है। किसानों को यह राशि PCPL के चेयरमैन बलदेव सिंह द्वारा दी गई और संस्था के इस प्रयास की प्रशंसा करते हुए कहा कि इस समय वातावरण और धरती के निचला पानी को बचाने के लिए सबसे अधिक जरूरत है और इस सेवा समिति की पहल कदमी को सलाम करते हैं। इस मौके के गांव के किसानों का कहना था कि संस्था द्वारा जो प्रयास धरती के निचले पानी के स्तर को बचाने के लिए किया जा रहा है उसको पूर्ण तौर पर सहयोग दिया जा रहा है। इस मौके पर किसानों से बातचीत करते हुए संस्था द्वारा अपने स्तर पर प्रयास किया जा रहा था परंतु सरकार को भी धान को लेकर कोई पॉलिसी बनानी चाहिए क्योंकि धान पंजाब की फसल नहीं है और ना ही पंजाब में इसकी बहुत ज्यादा खपत होती है। हाँ जी, बहुत वधिया उपराला किया जी, जिहड़ा संस्था ने किया जिस दिन पहले दिन अपने गुरु घर अनाउंसमेंट हुई सी उस दिन तो ही तकरीबन ये मन च सीगा भी यार आपां भी कुछ योगदान पाइए इस काम दे विच। इस करके आपां 25 तरीक तो बाद ही झोना लाया गया 22 यार के उदन जस्सी यार के तुसीं सारे कवरेज करन आए सी आपां खेतां चो, इस करके अज चेक वंडे गए ने गे तो सारिआं ही मान लो भी नगर दे विच बहुत ही वधिया काम जिहड़ा कीता हैगा, बहुत वधिया उपराला सीगा। 1400 कुछ एकड़ जमीन है जिहड़ी उह इस 25 तरीक तो बाद आई है। हाँ जी, ये ना पता की गल है जी, ये मान लो भी ऐलान मौके ते होया सीगा जी, जे मान लो भी यह ऐलान कितने 10 दिन पहला हो जाता तो तकरीबन ये 80-90% हो जाता क्योंकि यह फिर भी 50% तो उत्ते ही आ गया। मान लो भी रकबा जिहड़ा होया गया 1400 एकड़ तो प्लस होया गया जी, जिहड़ा अज चैक वंडे गए हैं 7,12,000 कुछ रुपये चैक वंडे गए हैं। ਮੈਨੂੰ ਮਿਲਿਆ ਜੀ 11,500 ਦਾ, 23 ਕਿੱਲੇ ਸੀਗੇ ਜੀ ਮੇਰੇ। ਕਿਵੇਂ ਲੱਗਦਾ ਤੁਹਾਡਾ ਪਿੰਡ ਇਸ ਤਰ੍ਹਾਂ ਦੀ ਪਹਿਲ ਕਦਮੀ ਅੱਗੇ ਨਾਮ ਰੋਸ਼ਨ? ਹਾਂਜੀ, ਸਾਨੂੰ ਮਾਣ ਮਹਿਸੂਸ ਹੁੰਦਾ ਜੀ। ਇਸ ਮੰਨ ਲਓ ਵੀ ਜਿਹੜੇ ਸੰਸਥਾ ਦੇ ਉਪਰਾਲੇ ਹੁੰਦੇ ਨੇਗੇ, ਪਹਿਲਾਂ ਵੀ ਵੱਖ ਵੱਖ ਉਪਰਾਲੇ ਕਰਦੇ ਰਹਿੰਦੇ ਨੇਗੇ ਸੰਸਥਾ ਬਣੀਓ, ਜਿਵੇਂ ਕਿ ਮੰਨ ਲਓ ਵੀ ਸਕੂਲ ਦੇ ਵਿੱਚ ਸਾਡੇ ਸਰਕਾਰੀ ਹਸਪਤਾਲ ਦੇ ਵਿੱਚ ਲਾਇਬ੍ਰੇਰੀ ਬਣਾਈ ਹੈਗੀ, ਹੋਰ ਕਾਰਜ ਕਰਦੇ ਹੀ ਰਹਿੰਦੇ ਨੇਗੇ ਸੰਸਥਾ ਬਣੀਓ, ਬਹੁਤ ਹੀ ਵਧੀਆ ਉਪਰਾਲੇ ਹੁੰਦੇ ਨੇਗੇ। ਮੈਨੂੰ 23 ਕਿੱਲੇ ਸੀਗੇ ਜੀ ਮੇਰੇ, 23 ਕਿੱਲੇ ਦਾ ਚੈੱਕ ਮਿਲਿਆ 11,500 ਦਾ। ਹਾਂ, ਨਹੀਂ ਇਹ ਬਹੁਤ ਹੀ ਸ਼ਲਾਘਾਯੋਗ ਅਤੇ ਬੜਾ ਹੀ ਮਤਲਬ ਉੱਦਮੀ ਜਿਹੜਾ ਹੈ ਉੱਦਮ ਕੀਤਾ ਹੈ ਸੰਸਥਾ ਵੱਲੋਂ, ਅਤੇ ਬਹੁਤ ਹੀ ਅੱਛੀ ਗੱਲ ਹੈ ਕਿ ਸਮਾਜ ਦੇ ਵਿੱਚੋਂ ਸਾਡੇ ਜਿਹੜੇ ਦਾਨੀ ਸੱਜਣ ਜਾਂ ਸੰਸਥਾ ਦੇ ਤੌਰ 'ਤੇ ਇੱਦਾਂ ਦੇ ਉਪਰਾਲੇ ਹੋ ਰਹੇ ਹੈ ਜਿਹੜੇ ਕਿ ਪਾਣੀ ਜਿਹੜਾ ਕਿ ਇੱਕ ਸਾਡੇ ਜੀਵਨ ਦਾ ਧੁਰਾ ਹੈ ਅਤੇ ਜੀਵਨ ਦੀ ਹੋਂਦ ਹੈ, ਉਸ ਨੂੰ ਬਚਾਉਣ ਦੇ ਲਈ ਉਸ ਦੀ ਜਿਹੜੀ ਹੈ ਵਰਤੋਂ ਨੂੰ ਸੰਜਮ ਦੇ ਨਾਲ ਕਰਨ ਦੇ ਲਈ ਜੋ ਉਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ ਔਰ ਮੈਂ ਦਿਲੋਂ ਜਿਹੜਾ ਹੈ ਇਹਨਾਂ ਨੂੰ ਸਲੂਟ ਕਰਦਾ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਚੀਜ਼ ਸ਼ੁਰੂ ਹੋ ਰਹੀ ਹੈ ਪੰਜਾਬ ਦੇ ਵਿੱਚ। ਤੁਸੀਂ ਆਪਣੀ ਪੱਧਰ 'ਤੇ ਵੀ ਸਹਿਯੋਗ ਦੀ ਗੱਲ ਕੀਤੀ, ਜਿਹੜਾ ਸੋਲਰ ਲਗਾਉਣ ਦੀ ਗੱਲ ਆ ਕੀ ਹੈ,
ਕਿਸ ਤਰ੍ਹਾਂ ਜਿਹੜਾ ਸਾਰਾ ਸਿਸਟਮ ਤੁਸੀਂ ਇਹਨਾਂ ਨਾਲ ਟਾਈ? ਹਾਂ ਨਹੀਂ, ਉਹ ਬਿਲਕੁਲ ਹੀ ਜਿਸ ਤਰ੍ਹਾਂ ਕਿ ਮੈਂ ਉਹਨਾਂ ਨੂੰ ਕਿਹਾ ਕਿ ਬਿਲਕੁਲ ਹੀ ਅਦਰਵਾਈਜ਼ ਵੀ ਅਸੀਂ ਬਿਜਲੀ ਦੇ ਬਿੱਲ ਭਰਦੇ ਹਾਂ। ਸੋਲਰ ਦੀ ਬਿਜਲੀ ਬੜੀ ਸਸਤੀ ਹੈ, ਈਵਨ ਸੋਲਰ ਦੀ ਬਿਜਲੀ ਜਿਸ ਤਰ੍ਹਾਂ ਕਿ ਮੈਂ ਕਿਹਾ ਕਿ ਦਿਨੇ ਵੀ ਜਿਹੜੇ ਮੋਟਰਾਂ ਨੂੰ ਜਾਂ ਹੋਰ ਸਿਸਟਮ ਨੂੰ ਜਿਹੜਾ ਹੈ ਬਿਜਲੀ ਵਾਧੂ ਦੇਣ ਲਈ ਉਹ ਸਹਾਈ ਹੁੰਦੀ ਹੈ। ਉਹ ਇਸ ਲਈ ਕਿ ਜਿਹੜੀਆਂ ਵੱਖਰੀਆਂ ਵੱਖਰੀਆਂ ਸਰਕਾਰ ਦੀਆਂ ਸਕੀਮਾਂ ਨੇ, ਇਸ ਤਰ੍ਹਾਂ ਕੇਂਦਰ ਸਰਕਾਰ ਦੀ ਵੀ ਇੱਕ ਸਕੀਮ ਹੈ ਕਿ 3 ਕਿਲੋਵਾਟ ਤੱਕ ਦੇ ਸੋਲਰ ਦੇ ਉੱਤੇ ਸਬਸਿਡੀ ਦਿੱਤੀ ਜਾਊਗੀ, ਔਰ ਸਾਡੇ PSPCL ਦੇ ਵਿੱਚ ਵੀ ਇੱਕ ਸਪੈਸ਼ਲ ਵਿੰਗ ਹੈ, ਉੱਥੇ SC ਪੱਧਰ ਦਾ ਜਿਹੜਾ ਅਫਸਰ ਹੈ ਔਰ ਪੂਰੀ ਟੀਮ ਲਾਈ ਹੋਈ ਹੈ, ਔਨਲਾਈਨ ਸਾਰਾ ਕੁਛ ਜਿਹੜਾ ਇਹਦੇ ਪ੍ਰਬੰਧ ਹੋਏ ਹੋਏ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਔਰ ਸਾਡੇ ਤੋਂ ਜੋ ਵੀ ਮਦਦ ਚਾਹੀਦੀ ਹੈ, ਭਾਵੇਂ ਇੰਡਸਟਰੀ ਵਾਲੇ ਨੇ, ਕਮਰਸ਼ੀਅਲ ਨੇ, ਸਾਰੀ ਜਗ੍ਹਾ ਸੋਲਰ ਲਾਉਣ ਦੇ ਲਈ ਅਸੀਂ ਜਿਹੜਾ ਹੈ ਉਹਨਾਂ ਨੂੰ ਸਾਰਿਆਂ ਨੂੰ ਪ੍ਰੇਰਿਤ ਕਰਦੇ ਹਾਂ। ਦੇਖੋ, ਵਿਭਾਗ ਜਿਹੜਾ ਸਾਡਾ ਬਿਜਲੀ ਵਿਭਾਗ ਹੈ, ਹਾਲਾਂਕਿ ਇਹਦਾ ਜਿਹੜਾ ਮੁੱਖ ਕੰਮ ਤਾਂ ਬਿਜਲੀ ਲੋਕਾਂ ਨੂੰ ਪ੍ਰਦਾਨ ਕਰਨਾ ਹੈ, ਪਰ ਯੋਜਨਾ ਸਾਡੀਆਂ ਇਹੀ ਨੇ ਕਿ ਬਿਜਲੀ ਦੀ ਸੰਜਮ ਨਾਲ ਵਰਤੋਂ ਹੋਵੇ। ਅਸੀਂ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਜਾ ਕੇ ਜਿਹੜਾ ਸਾਡਾ ਸਪੈਸ਼ਲ ਵਿੰਗ ਹੈਗਾ ਜਿਹਨੂੰ ਅਸੀਂ ਡਿਮਾਂਡ ਸਾਈਡ ਮੈਨੇਜਮੈਂਟ ਕਹਿੰਦੇ ਹਾਂ, ਊਰਜਾ ਸੰਜਮ ਨਾਲ ਵਰਤਣ ਵਾਲਾ, ਉਹ ਵੀ ਕਰਦੇ ਹਾਂ ਅਸੀਂ। ਅਦਰਵਾਈਜ਼ ਵੀ ਅਸੀਂ ਆਪਣੇ ਆਪਦੇ ਡਿਪਾਰਟਮੈਂਟ ਦੇ ਵਿੱਚ ਪਟਿਆਲੇ ਅਸੀਂ ਪ੍ਰਦਰਸ਼ਨੀ ਦੇ ਤੌਰ 'ਤੇ 7 ਹੈ ਜਿਹੜੇ 5-5 ਮੈਗਾਵਾਟ ਦੇ ਸੋਲਰ ਟ੍ਰੀ ਲਗਾਏ ਨੇ, ਉਹਨਾਂ ਨੂੰ ਟ੍ਰੀ ਦੀ ਸ਼ੇਪ ਦਿੱਤੀ ਆ ਤਾਂ ਕਿ ਲੋਕਾਂ ਨੂੰ ਇਹ ਦੱਸ ਸਕੀਏ ਕਿ ਜਿਹੜੇ ਸੋਲਰ ਆ ਇਹ ਵੀ ਦਰੱਖਤਾਂ ਦਾ ਕੰਮ ਕਰਦੇ ਨੇ। ਇਸ ਕਰਕੇ ਅਸੀਂ ਮੋਟੇ ਤੌਰ 'ਤੇ ਜਿਹੜੇ ਕੁਦਰਤੀ ਸੋਮੇ ਹੈ ਉਹਨਾਂ ਨੂੰ ਸੰਜਮ ਦੇ ਨਾਲ ਵਰਤਣ ਦੇ ਲਈ ਅਸੀਂ ਤਾਂ ਕਿ ਵੱਧ ਤੋਂ ਵੱਧ ਈਵਨ ਸੂਰਜੀ ਅਸੀਂ ਊਰਜਾ ਵਰਤੀਏ। ਅਸੀਂ ਵਿਭਾਗ ਦੇ ਤੌਰ 'ਤੇ ਵੀ ਅਸੀਂ ਜਿਹੜਾ ਥਰਮਲਾਂ ਦੀ ਬਿਜਲੀ ਘਟਾ ਕੇ ਸੂਰਜੀ ਊਰਜਾ ਜਾਂ ਜਿਹੜੀ ਪੌਣ ਦੀ ਜਿਹੜੀ ਵਿੰਡ ਪਾਵਰ ਹੈ ਉਹਨੂੰ ਉੱਧਰ ਵੱਲ ਨੂੰ ਜਿਹੜਾ ਹੈ ਅਸੀਂ ਵੱਧ ਤੋਂ ਵੱਧ ਜਿਹੜੇ ਬਿਜਲੀ ਖਰੀਦ ਸਮਝੌਤੇ ਕਰ ਰਹੇ ਹਾਂ। ਅੱਜ ਬੜਾ ਵੱਡਾ ਉਪਰਾਲਾ ਵਿੱਢਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਡੇ ਪਿੰਡ ਵਾਸੀਆਂ ਨੂੰ? ਪਿੰਡ ਦਾ ਅਸੀਂ ਜੋ ਵੀ ਕੰਮ ਅੱਜ ਸਟਾਰਟ ਕੀਤਾ ਉਹ ਹਰ ਨਿਸ਼ਕਾਮ ਹੋ ਕੇ ਪਿੰਡ ਦੇ ਭਲੇ ਲਈ ਕੀਤਾ, ਇਸ ਕਰਕੇ ਪਿੰਡ ਨੇ ਉਹਨੂੰ ਮਤਲਬ ਸਾਡੀ ਉਮੀਦ ਤੋਂ ਜ਼ਿਆਦਾ ਸਹਿਯੋਗ ਕੀਤਾ ਹੈ। ਹਰ ਕੰਮ ਦੇ ਵਿੱਚ ਪਿੰਡ ਵੱਧ ਤੋਂ ਵੱਧ ਸਹਿਯੋਗ ਕਰਦਾ, ਇਸ ਕਰਕੇ ਹੀ ਸਾਡਾ ਹਰ ਕੰਮ ਸਫਲ ਹੋ ਜਾਂਦਾ ਜੀ। ਇਹ ਤਾਂ ਸਾਨੂੰ ਇਹ ਉਮੀਦ ਹੈ ਕਿਉਂਕਿ ਅਸੀਂ ਅੱਗੇ ਵੀ ਇੱਦਾਂ ਦੇ ਕੰਮ ਕਰਦੇ ਰਹਾਂਗੇ, ਪਿੰਡ ਨਹੀਂ ਪੂਰਾ ਪੰਜਾਬ ਇੱਦਾਂ ਦਾ ਸਹਿਯੋਗ ਕਰਦਾ ਰਹੇਗਾ। ਤੁਸੀਂ ਪਿੰਡ ਨੂੰ ਦੁਬਾਰਾ ਕੁਦਰਤ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਦਿੱਕਤਾਂ ਵੀ ਆ ਰਹੀਆਂ? ਭਾਈ ਚੰਗਾ ਕੰਮ ਕਰਦਿਆਂ ਨੂੰ ਆਉਂਦੀਆਂ ਦਿੱਕਤਾਂ, ਪਰ ਅਸੀਂ ਉਹਨਾਂ ਦੀ ਕਦੇ ਅੱਜ ਤੱਕ ਪਰਵਾਹ ਕੀਤੀ ਨਹੀਂ ਹੈ, ਕਿਉਂਕਿ ਸਾਡਾ ਏਮ ਹੈ ਜਿਹੜਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕੁਦਰਤ ਦੇ ਲਈ ਕੰਮ ਕਰਨ ਦਾ ਹੈ, ਪਿੰਡ ਦੇ ਲਈ ਕੰਮ ਕਰਨ ਦਾ ਹੈ, ਇਸ ਕਰਕੇ ਸਾਨੂੰ ਇਹਨਾਂ ਦੀ ਪਰਵਾਹ ਨਹੀਂ ਹੁੰਦੀ ਹੈ। ਪਰ ਪਾਣੀ ਨੂੰ ਬਚਾਉਣ ਦਾ ਉਪਰਾਲਾ ਕੀਤਾ ਗਿਆ, ਉੱਥੇ ਪਲਾਸਟਿਕ ਮੁਕਤ ਕਰਨ ਵਾਸਤੇ ਵੀ ਉਪਰਾਲੇ ਕੀਤੇ ਜਾ ਰਹੇ? ਸਾਰੇ ਤਰ੍ਹਾਂ ਦੇ ਜੀ, ਮਤਲਬ ਦੇਖੋ ਇੱਕ ਕਦਮ ਉਠਾਉਣ ਨਾਲ ਕੁਝ ਨਹੀਂ ਹੋਏਗਾ, ਸਾਨੂੰ ਜਿੰਨੇ ਜ਼ਰੂਰੀ ਕਦਮ ਪਾਣੀ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ ਕਰਨੇ ਹੈ, ਉਹ ਅਸੀਂ ਸਾਰੇ ਤਰ੍ਹਾਂ ਦੇ ਉੱਦਮ ਅਸੀਂ ਉੱਦਾਂ ਦੇ ਕਰ ਰਹੇ ਹਾਂ, ਉੱਦਾਂ ਦੇ ਕਦਮ ਅਸੀਂ ਸਾਰੇ ਉਠਾ ਰਹੇ ਹਾਂ, ਚਾਹੇ ਉਹ ਪਲਾਸਟਿਕ ਮੁਕਤ ਕਰਨਾ ਹੋਵੇ, ਚਾਹੇ ਦਰਖਤ ਲਗਾਉਣ ਦੀ ਗੱਲ ਹੋਵੇ, ਚਾਹੇ ਰੀਚਾਰਜ ਪਿੰਡ ਬਣਾਉਣ ਦੀ ਗੱਲ ਹੋਵੇ, ਚਾਹੇ ਇੱਦਾਂ ਮਤਲਬ ਜੋ ਜਿਹੜੀ ਖੇਤੀ ਹੈ ਉਹਨੂੰ ਮਤਲਬ ਘੱਟ ਪਾਣੀ ਵਾਲੀ ਖੇਤੀ ਨੂੰ ਪ੍ਰਫੁੱਲਿਤ ਕਰਨ ਦੀ ਗੱਲ ਹੋਵੇ, ਕਿਉਂਕਿ ਅਸੀਂ ਨਵਾਂ ਉੱਦਮ ਇੱਕ ਹੋਰ ਕਰਨ ਜਾ ਰਹੇ ਹਾਂ। ਸਾਡਾ ਇਹ ਸੰਸਥਾ ਵੱਲੋਂ ਹੈ ਕਿ ਅਸੀਂ ਆਪਦੇ ਪਿੰਡ ਨੂੰ ਇੱਕ ਔਰਗੈਨਿਕ ਖੇਤੀ ਵੱਲ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਕਿੰਨੇ ਕੁ ਕਿਸਾਨਾਂ ਨੂੰ ਜਿਹੜਾ ਹੈਗਾ ਤੁਹਾਡੇ ਵੱਲੋਂ ਜਿਹੜਾ ਮਾਣ ਸਨਮਾਨ ਕੀਤਾ ਗਿਆ, ਕਿੰਨੇ ਕੁ ਏਕੜ 'ਚ ਜਿਹੜਾ ਹੈਗਾ ਆਪਾਂ ਜੇ ਗੱਲ ਕਰੀਏ ਤੁਹਾਡੇ ਨਾਲ ਜੁੜੇ ਨੇ ਕਿਸਾਨ? ਨਹੀਂ, ਸਾਡੇ ਐਕਚੁਅਲੀ ਸਾਡਾ ਇਹ ਸੁਨੇਹਾ ਜਿਹੜਾ ਡਿਸੀਜਨ ਆ ਉਹ ਥੋੜ੍ਹਾ ਲੇਟ ਹੋ ਗਿਆ ਸੀ, ਨਹੀਂ ਤਾਂ ਅਦਰਵਾਈਜ਼ ਸਾਡਾ 100% ਪਿੰਡ ਇੱਦਾਂ ਦਾ ਬਣਨਾ ਸੀ ਜਿਹਨੇ 25 ਤੋਂ ਬਾਅਦ ਝੋਨਾ ਲਗਾਉਣਾ ਸੀ। ਪਰ ਫਿਰ ਵੀ ਪਿੰਡ ਦੇ ਲੋਕਾਂ ਨੇ ਬਹੁਤ ਹਿੰਮਤ ਕੀਤੀ, ਜਿਨ੍ਹਾਂ ਦੀ ਮਤਲਬ ਤਿਆਰੀ ਹਜੇ ਨਹੀਂ ਹੋਈ ਸੀਗੀ ਉਹਨਾਂ ਨੇ ਸਭ ਨੇ ਲੇਟ ਕੀਤਾ, ਸੰਸਥਾ ਦੇ ਕਹਿਣ ਦੇ ਉੱਤੇ ਮੋਰ ਦੈਨ 50% ਲੋਕ 1400 ਏਕੜ 2500 ਏਕੜ ਦੇ ਵਿੱਚੋਂ 1400 ਏਕੜ ਤੋਂ ਜ਼ਿਆਦਾ ਜਿਹੜਾ ਝੋਨਾ ਉਹ 25 ਤਰੀਕ ਤੋਂ ਬਾਅਦ ਲਾਇਆ ਗਿਆ। ਇੱਕ NRI ਸਕੀਮ ਨੂੰ ਲੈ ਕੇ ਤੁਹਾਡੀ ਸੰਸਥਾ ਵੱਲੋਂ ਕੀ ਉਦਮ ਚੱਕਿਆ?
ਅਸੀਂ ਇਹ ਪ੍ਰਪੋਜ਼ਲ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਸੀ ਉਹਨਾਂ ਦੇ ਰੈਜੀਡੈਂਸ ਦੇ ਉੱਤੇ, ਉਦੋਂ ਵੀ ਮੈਂ ਇਹ ਕਹੀ ਸੀ ਕਿ ਵੀ ਅਸੀਂ ਜਿਵੇਂ ਮੰਨ ਲਓ ਬਹੁਤ ਸਾਰੇ ਪਿੰਡਾਂ ਦੇ ਵਿੱਚ NRI ਹੈ ਜਿਹੜੇ ਚਾਹੁੰਦੇ ਆ ਕਿ ਪਿੰਡ ਦਾ ਵਿੱਚ ਵਿਕਾਸ ਹੈ ਜਿਹੜਾ ਉਹ ਉਹਨਾਂ ਦੇ ਸਹਿਯੋਗ ਨਾਲ ਹੋਵੇ, ਤਾਂ ਅਸੀਂ ਇਹ ਸਕੀਮ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਆਈ ਹੈ ਕਿ 50% ਕੋਈ NRI ਪਿੰਡ ਦਾ ਲਗਾਵੇ ਔਰ 50% ਹੀ ਸਰਕਾਰ ਉਹਦੇ 'ਚ ਯੋਗਦਾਨ ਪਾਏਗੀ, ਅਸੀਂ ਉਹਦਾ ਫੋਰਮ ਸਭ ਤੋਂ ਪਹਿਲਾਂ ਬਠਿੰਡੇ ਜ਼ਿਲ੍ਹੇ 'ਚੋਂ ਅਸੀਂ ਭਰਿਆ, ਕਿਉਂਕਿ ਅਸੀਂ ਸਰਕਾਰ ਨੂੰ ਆਪਦਾ ਬਜਟ ਦਿੱਤਾ ਕਿ ਜਿੰਨਾ ਵੀ ਤੁਸੀਂ ਚਾਹੋ ਸਾਡੇ ਪਿੰਡ ਨੂੰ ਇੰਡੀਆ ਦਾ ਨੰਬਰ 1 ਪਿੰਡ ਬਣਾਉਣ ਵਾਸਤੇ ਜੋ ਖਰਚ ਕਰੋਗੇ ਬਰਾਬਰ ਦਾ ਯੋਗਦਾਨ ਜਿਹੜਾ ਸਾਡੀ ਸੰਸਥਾ ਪਾਏਗੀ। ताज़ा अपडेट्स और बड़ी खबरों के लिए सब्सक्राइब करें आज प्रकाश टीवी और बेल आइकन दबाना ना भूलें।